ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਕਿਉਂ ਬੈਠੇ? ਉਹ ਜ਼ਾਲਿਮ ਰਾਜੇ ਦੇ ਰਾਜ ਕਰਕੇ। ਪੰਜਾਬ ਚ ਕੋਈ ਰਾਜ ਹੈ? ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਾ? ਕੋਈ ਕੰਮ, ਕੱਲਾ ਇੱਕ ਕੰਮ ਤੱਕਾ। ਅੱਜ ਮੈਂ ਹੈਰਾਨ ਹੈ, ਐਜਾ ਨਿਕੰਮਾ ਮੁੱਖ ਮੰਤਰੀ ਅੱਜ ਤੱਕ ਹਿੰਦੁਸਤਾਨ ਚ ਨਹੀਂ ਬਣਿਆ ਜਿਹਦਾ ਨਿਕੰਮਾ ਕੈਪਟਨ ਹੈ। ਨਿਖਿਧ ਨਲਾਇਕ, ਜਿਹੜੇ ਕਾਂਗਰਸ ਦੇ ਹੁਣ MLA ਹੈ ਉਹਦਾ ਸਮਝੀ ਬੈਠੇ ਹੈ ਕਿ ਸਾਡੀ ਤਾਂ ਹੁਣ ਕੰਮ ਖਤਮ ਹੈ, ਹੁਣ ਇੱਕ ਕੰਮ ਕਰ ਲਓ, ਲੁੱਟਣ ਲੱਗ ਜਾਓ। ਇੰਨਾ ਵੱਡਾ ਲੁੱਟ ਮੈਂ ਅੱਜ ਤੱਕ ਨਹੀਂ ਦੇਖੇ, ਇੰਨੀ ਵੱਡੀ ਲੁੱਟ ਜਿੰਨੀ ਹੁਣ ਕਰ ਰਿਹਾ। ਉਹਨਾਂ ਦੇ ਮਨ ਚ ਇੱਕ ਗੱਲ ਆ ਗਈ ਹੈ ਕਿ ਕੈਪਟਨ 2002 ਤੋਂ 2007 ਅਸੀਂ ਬਣਾਇਆ, 10 ਸਾਲ ਰਾਜ ਨਹੀਂ ਆਇਆ, ਜੈ ਜੀਆਂ ਕਰਤੂਤਾਂ ਹੁਣ ਕੈਪਟਨ ਦੀਆਂ, ਪੱਕਾ ਕਾਂਗਰਸ ਦਾ ਸੰਸਕਾਰ ਕਰਕੇ ਜਾਊਗਾ। ਦੇਖੋ ਜ਼ਿੰਮੇਵਾਰੀ ਬਣਦੀ ਹੈ ਜਦੋਂ ਮੁੱਖ ਮੰਤਰੀ ਬਣਦਾ ਹੈ। ਕਿੰਨਾ ਵੱਡਾ ਮਾਣ ਦਿੱਤਾ ਪੰਜਾਬ ਦੀ ਜਨਤਾ ਨੇ ਕੈਪਟਨ ਨੂੰ, 77 ਸੀਟਾਂ ਤੋਂ ਵੱਧ ਦਿੱਤੀਆਂ। ਲੋਕਾਂ ਨੂੰ ਉਮੀਦ ਸੀ, ਕੋਈ ਵੀ ਸਰਕਾਰ ਬਣਦੀ ਹੈ ਇੱਕ ਉਮੀਦ ਤਾਂ ਬਣਦੀ ਹੈ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਆਪਾਂ ਵੋਟਾਂ ਪਾਉਣ ਤੋਂ ਪਹਿਲੇ ਸੋਚਦੇ ਨਹੀਂ ਹੈ, ਰਿਸ਼ਤਾ ਕਰਦੇ ਹਾਂ, ਪਿਛੋਕੜ ਦੇਖਦੇ ਹਾਂ ਪਰਿਵਾਰ ਦਾ, ਮੱਝ ਲੈਣ ਜਾਂਦੇ ਹਾਂ ਉਹਦਾ ਵੀ ਪਿਛੋਕੜ ਦੇਖਦੇ ਹਾਂ ਕਿ ਉਹਦੀ ਮਾਂ ਕਿੰਨੀ ਦੁੱਧ ਦਿੰਦੀ ਸੀ, ਉਹਦਾ ਘੋੜੀ ਲੈਣ ਤੋਂ ਪਹਿਲੇ ਵੀ ਦੇਖਦੇ ਹਾਂ, ਵੋਟਾਂ ਪੈਣ ਤੋਂ ਵੀ ਦੇਖ ਲਿਆ ਕਰੀਏ। 2002 ਤੇ 2007 ਨੇੜੇ ਹੀ, ਆਪਾਂ ਜ਼ਿਆਦਾ ਦੂਰ ਨਹੀਂ। 2002 ਤੋਂ 2007 ਕੈਪਟਨ ਮੁੱਖ ਮੰਤਰੀ ਸੀ, ਤੁਸੀਂ ਜਾਣਦੇ ਹੋ ਡੱਕਾ ਨਹੀਂ ਤੋੜਿਆ ਉਹਨੂੰ, ਤੇ ਹੁਣ ਤਾਂ ਤੁਹਾਡੇ ਸਾਹਮਣੇ ਹੈ। ਇੱਥੇ ਜਿਹੜੇ ਇਹਨਾਂ ਦੇ MLA ਹੈ ਆ ਸੋਚਦੇ ਆ ਕਿ ਅਸੀਂ ਮੁੱਖ ਮੰਤਰੀ ਹਾਂ, ਕਿਉਂਕਿ ਮੁੱਖ ਮੰਤਰੀ ਤਾਂ ਮਿਲਣਾ ਨਹੀਂ। ਮੈਂ ਕਈ SSPਾਂ ਤੇ DCਾਂ ਨਾਲ ਗੱਲ ਹੋਈ ਹੈ, ਮੈਂ ਉਹਨਾਂ ਨੂੰ ਪੁੱਛਦਾ ਰਹਿੰਦਾ, ਕਿਉਂਕਿ ਜਿੰਨੇ ਧੱਕੇ ਹੁੰਦੇ ਆ ਮੈਂ ਉਹਨਾਂ ਨੂੰ ਟੈਲੀਫੋਨ ਕਰਦਾ, ਮੈਂ ਪੁੱਛਿਆ ਕਿੰਨੀ ਵਾਰ ਤੁਹਾਡੀ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ? ਤੁਸੀਂ ਹੈਰਾਨ ਰਹਿ ਜਾਓਗੇ, ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸਵੇਰੇ 5 ਵਜੇ ਅਖਬਾਰ ਆ ਜਾਂਦੇ ਸੀ, 5 ਵਜੇ ਅਖਬਾਰ ਪੜ੍ਹਨਾ ਸ਼ੁਰੂ ਕਰ ਲੈਂਦੇ ਸੀ, ਨਾਲ ਕਾਗਜ਼ ਪੈਨਸ਼ਨ ਹੁੰਦਾ ਸੀ PA। ਜਿਹੜੇ ਜਿਹੜੇ ਜ਼ਿਲ੍ਹੇ ਵਿੱਚ ਕੋਈ ਸਮੱਸਿਆ ਆ ਜਾਂਦੀ, ਕੋਈ ਧੱਕਾ ਹੋਇਆ ਜਾਂ ਕੋਈ ਧਰਨਾ ਹੋਇਆ ਜਾਂ ਕੋਈ ਪੁਲਿਸ ਕੋਈ ਚੋਰੀ ਹੋਈ ਜਾਂ ਕੋਈ ਡਰੱਗ ਸਮੱਗਲਰ ਫੜਿਆ ਗਿਆ, ਨਾਲ ਦੇ ਨਾਲ ਉਸੇ ਟਾਈਮ ਤੇ SSP ਤੋਂ DC ਨੂੰ ਜਗਾ ਲੈਂਦੇ ਸੀ, ਉਸੇ ਟਾਈਮ ਸਾਰੇ SSP DC ਰਾਤ ਨੂੰ ਪੈਨ ਤੇ ਪੈਨਸਲ ਨਾਲ ਆਪਣੇ ਮੰਜੇ ਤੇ ਰੱਖਦੇ ਸੀ, ਉਹਨੂੰ ਪਤਾ ਸੀ ਬਾਦਲ ਸਾਹਿਬ ਦਾ ਫੋਨ ਆਇਆ ਹੀ ਆਇਆ। ਇੱਥੇ 6-6 ਮਹੀਨੇ ਹੋ ਗਏ, ਮੈਂ ਪੁੱਛਿਆ DC ਨੂੰ ਅਖੀਰਲੀ ਵਾਰ ਤੁਸੀਂ ਕਦੋਂ ਗੱਲ ਕੀਤੀ ਮੁੱਖ ਮੰਤਰੀ ਨੇ, ਕਹਿੰਦੇ 6-6 ਮਹੀਨੇ ਟੱਪ ਜਾਂਦੇ ਆ, ਟੈਲੀਫੋਨ ਹੀ ਨਹੀਂ ਆਉਂਦਾ। ਮੈਂ ਕਹਿੰਦਾ ਅਮਰਿੰਦਰ ਸਿੰਘ ਨੂੰ ਪਤਾ ਨਹੀਂ ਹੋਣਾ ਕਿ ਮੋਗੇ ਦਾ SSP ਕਿਹੜਾ ਤੇ DC ਕਿਹੜਾ, ਮੈਂ ਤੁਹਾਨੂੰ ਅੱਜ ਦੱਸਾਂ। ਤੇ ਇਹਦਾ ਫਾਇਦਾ ਲੈ ਰਹੇ MLA ਨੇ ਮੁੱਖ ਮੰਤਰੀ ਨੂੰ ਹੁਣ ਡਰਾ ਲਿਆ। ਤੁਸੀਂ ਦੇਖੋ ਰੋਜ਼ ਡਰਾ ਕੇ ਹੁਣ ਡਰਾ ਲਿਆ, ਉਹਨਾਂ ਨੂੰ ਕਹਿ ਕੇ ਅਸੀਂ ਆਪਣੇ ਹਲਕੇ 'ਚ ਅਸੀਂ ਆਪਣਾ ਕੰਮ ਚਲਾਉਣਾ। ਹੁਣ SSP ਨਹੀਂ ਜ਼ਿਲ੍ਹੇ ਦਾ, ਹੁਣ ਜ਼ਿਲ੍ਹੇ ਦਾ SSP ਇਹਨਾਂ ਕਾਂਗਰਸ ਦਾ MLA ਹੈ। ਥਾਣੇਦਾਰ ਤਾਂ DSP ਆਪਣੇ ਲਵਾ ਲਏ,
ਜੋ ਤੱਕਾ ਕਹਿੰਦੇ ਆ ਡੀਐਸਪੀ ਤੇ ਥਾਣੇਦਾਰ ਰੋਜ਼ ਪੁੱਛਦੇ ਆ ਮੈਨੂੰ ਦੱਸੋ ਜੀ ਅੱਜ ਕੰਮ ਕੀ ਕਰਨਾ ਹੈ ਇਸ ਜਸਦਾਰ ਦੇ ਝੂਠਾ ਪਰਚਾ ਦੇ ਦਿਓ ਮਿੰਟ ਚ ਦੇ ਦਿੰਦੇ ਆ ਇਹਦੇ ਤੇ ਭੁੱਕੀ ਪਾ ਦਿਓ ਇਹਦੇ ਤੇ ਚਿੱਟਾ ਪਾ ਦਿਓ ਇਹਦੇ ਤੇ ਰੇਪ ਦਾ ਪਰਚਾ ਕਰ ਦਿਓ ਪਚਾਸੀ ਪਚਾਸੀ ਸਾਲ ਦੀ ਬਜ਼ੁਰਗ ਅਕਾਲੀ ਪਰਿਵਾਰਾਂ ਦੀ ਬੀਬੀਆਂ ਮਾਈਆਂ ਦੇ ਉੱਤੇ ਪਰਚੇ ਦੇ ਦਿੱਤੇ ਇਹਨਾਂ ਨੇ ਦੇਖੋ ਪਾਣੀ ਸਿਰ ਤੋਂ ਉੱਤੋਂ ਟੱਪ ਗਿਆ ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿਣਾ ਚਾਹੁੰਦਾ ਜਿੰਨੇ ਆਪਣੇ MLA ਸਾਹਿਬ ਬੈਠੇ ਆ ਸਾਰੇ ਹਲਕਾ ਇੰਚਾਰਜ ਮੈਨੂੰ ਇੱਕ ਹਫਤੇ ਦੇ ਅੰਦਰ ਅੰਦਰ ਲਿਸਟ ਬਣਾ ਕੇ ਦਿਓ ਕਿਹੜੇ ਅਫਸਰ ਨੇ ਝੂਠੇ ਕੇਸ ਬਣਾਇਆ ਕਿਹੜੇ ਅਫਸਰ ਨੇ ਇੱਕ ਮੈਂ ਤੁਹਾਨੂੰ ਵਾਅਦਾ ਕਰਕੇ ਜਾਂਦਾ ਪ੍ਰਮਾਤਮਾ ਮਿਹਰ ਕਰੇ ਸਰਕਾਰ ਤੁਹਾਡੀ ਬਣ ਜਾਏ ਤੁਹਾਡੇ ਆਸ਼ੀਰਵਾਦ ਸਿਰ ਤੇ ਰਹੇ ਸਭ ਤੋਂ ਪਹਿਲਾਂ ਕੰਮ ਕਰਨਾ ਪਹਿਲੇ ਦਿਨ ਕੰਮ ਕਰਨਾ SIT ਬਣਾ ਕੇ ਜਿੱਥੇ ਜਿੱਥੇ ਝੂਠੇ ਕੇਸ ਕੀਤੇ ਆ ਸਭ ਤੋਂ ਪਹਿਲੇ ਉਹ ਅਫਸਰਾਂ ਨੂੰ ਅੰਦਰ ਉਸੇ ਥਾਣੇ 'ਚ ਕਰਨਾ ਤੇ ਕੋਈ ਸਸਪੈਂਡ ਨਹੀਂ ਕਰਨਾ ਨੌਕਰੀ ਤੋਂ ਡਿਸਮਿਸ ਕਰਨਾ ਹੈ SSP ਸਾਹਿਬ ਤੁਹਾਡੀ ਨਿਗਰਾਨੀ ਥੱਲੇ ਸਾਰਾ ਕੁਝ ਹੋ ਰਿਹਾ ਤੁਹਾਡੀ ਜ਼ਿੰਮੇਵਾਰੀ ਹੈ ਇਨਸਾਫ ਦੇਣੀ ਜੇ ਤੁਹਾਡੇ ਥੱਲੇ ਥਾਣੇਦਾਰ DSP SP ਝੂਠੇ ਪਰਚੇ ਦੇ ਰਹੇ ਤੁਹਾਡੀ ਜ਼ਿੰਮੇਵਾਰੀ ਹੈ ਆ ਜਿਹੜਾ ਝੂਠੇ ਪਰਚੇ ਦੇਣ ਦਾ ਸਿਲਸਿਲਾ ਬੰਦ ਹੋਣਾ ਚਾਹੀਦਾ ਹੈ ਮੈਂ SSP ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ ਦੇਖੋ ਜੇ ਤੁਹਾਡੇ ਪਰਿਵਾਰ ਤੇ ਪਰਚਾ ਝੂਠਾ ਪੈ ਜੇ ਕੀ ਬੀਤੂਗੀ ਤੁਹਾਡੇ ਪਰਿਵਾਰ ਨੂੰ ਉਹੀ ਬੀਤ ਰਹੀ ਹੈ ਸਾਡੇ ਵਰਕਰਾਂ ਦੇ ਪਰਿਵਾਰਾਂ ਨੂੰ ਘਰੋਂ ਨਿਕਲੇ ਬੈਠੇ ਹੈ ਅੱਜ ਆ ਤਾਕਤ ਇੰਨੇ ਥੋੜੇ ਸਨੇਹ ਤੇ ਦੇਖੋ ਕਿੰਨੇ ਹਜ਼ਾਰਾਂ ਲੋਕ ਇੱਥੇ ਇਕੱਠੇ ਹੋਏ ਆ ਕਿਉਂ ਇਕੱਠੇ ਹੋਏ ਆ ਕਿਉਂਕਿ ਜ਼ੁਲਮ ਹੁਣ ਸਿਰ ਤੋਂ ਉੱਤੋਂ ਦੀ ਟੱਪ ਗਿਆ ਅੱਜ ਹੋ ਕੀ ਰਿਹਾ ਦੇਖੋ ਕਹਿੰਦੇ ਖਜ਼ਾਨਾ ਖਾਲੀ ਆ ਖਜ਼ਾਨਾ ਖਾਲੀ ਨਹੀਂ ਖਜ਼ਾਨਾ ਲੁੱਟੀ ਜਾਂਦੇ ਆ ਲੁੱਟੀ ਜਾਂਦੇ ਆ ਦੇਖੋ ਤੁਸੀਂ ਸਾਰੇ ਗਵਾਹ ਹੋ ਇੱਥੇ ਹਰਿਆਣੇ ਦੀ ਸ਼ਰਾਬ ਆਉਂਦੀ ਹੈ ਕਿ ਨਹੀਂ ਆਉਂਦੀ ਹੈ ਨਾ ਆ ਸਾਰੇ MLA ਮੰਗਾ ਰਹੇ ਆ ਸਾਰੇ MLA ਆ ਜਿੰਨੇ ਵੀ ਦੁਕਾਨਾਂ ਵਾਲੇ ਆ ਜਿਨ੍ਹਾਂ ਨੇ ਠੇਕੇ ਲਿੱਤੇ ਕਰੋੜਾਂ ਰੁਪਏ ਸਾਰੇ ਰੋਈ ਜਾਂਦੇ ਆ ਸਾਰੇ ਰੋਈ ਜਾਂਦੇ ਆ 1000 ਕਰੋੜ ਰੁਪਏ ਦੀ ਠੱਗੀ ਮਾਰ ਰਿਹਾ ਕਾਂਗਰਸ ਦੇ MLA 1000 ਕਰੋੜ ਰੁਪਇਆ ਆ ਕੈਪਟਨ ਨੇ ਪਹਿਲੇ ਵੀ ਉਹੀ ਕੀਤਾ ਸੀ ਯਾਦ ਕਰੋ ਜੋ 2002 ਚ ਕੈਪਟਨ ਮੁੱਖ ਮੰਤਰੀ ਬਣਿਆ ਸ਼ਰਾਬ ਤੋਂ 1430 ਕਰੋੜ ਰੁਪਏ ਆਉਂਦਾ ਸੀ 2007 ਚ ਕੈਪਟਨ ਹਟਿਆ ਉਸ ਸਾਲ ਕੱਲਾ 1400 ਹੀ ਆਉਂਦਾ ਸੀ ਉਦੋਂ ਯਾਦ ਕਰੋ ਪੌਂਟੀ ਚੱਡੇ ਨੂੰ ਸਾਰਾ ਪੰਜਾਬ ਸੰਭਾਲਿਆ ਸੀ ਤੇ ਹੁਣ ਅਸੀਂ ਜਦੋਂ ਆਏ 2007 1400 ਤੋਂ ਵਧਾ ਕੇ ਅਸੀਂ 5000 ਕਰੋੜ ਰੁਪਏ ਸਾਲ ਦਾ ਲਿਆਂਦਾ ਤਾਂਹੀਓ ਤੁਸੀਂ ਦੇਖੋ ਕਿਵੇਂ ਸੜਕਾਂ ਬਣੀਆਂ ਕਿਵੇਂ ਗ੍ਰਾਂਟਾਂ ਆਈਆਂ ਤੇ ਹੁਣ ਤੁਸੀਂ ਹੈਰਾਨ ਨਹੀਂ ਹੋਵੋਗੇ 3 ਸਾਲ ਪਹਿਲੇ 5000 ਕਰੋੜ ਤੇ ਛੱਡ ਕੇ ਗਏ ਸੀ ਇਹ ਸਾਲ 4000 ਕਰੋੜ ਹੋ ਗਿਆ ਦੇਖੋ ਹਰ ਸਾਲ ਵਧਦਾ ਸੀ ਇੱਥੇ ਘੱਟ ਗਿਆ ਕਿਉਂਕਿ ਕਰੋੜਾਂ ਰੁਪਏ ਇਹਨਾਂ ਨੇ MLA ਨੇ ਜਿਹੜੇ ਸਮਗਲਰ ਹੈ ਜਿਹੜੇ ਇੱਥੇ ਵੇਚਦੇ ਆ ਇਲਾਕਾ ਵੰਡਦਾ ਤੂੰ ਇੱਥੇ ਇਲਾਕੇ ਚ ਤੂੰ ਵੰਡ ਸ਼ਰਾਬ ਤੂੰ ਇਸ ਇਲਾਕੇ ਚ ਵੰਡ ਤੂੰ ਇਸ ਇਲਾਕੇ ਚ ਲਿਆ ਹਰਿਆਣੇ ਦੀ ਪੁਲਿਸ ਵਾਲਿਆਂ ਨਾਲ ਸਿੱਧੀ ਗੱਲ ਹੈ ਸਾਰੇ ਨਾਲ ਰਲੇ ਪਏ ਆ ਉਵੇਂ ਆ ਰੇਤਾ ਦੇਖ ਲਓ ਮਤਲਬ ਪੱਟ ਤਾਂ ਮਤਲਬ ਸਾਰਾ ਇਲਾਕਾ ਹੀ ਪੱਟਤਾ ਇਹਨਾਂ ਨੇ ਤੁਹਾਡੇ ਤਾਂ ਖਾਸ ਕਰਕੇ ਇਲਾਕੇ ਦਾ ਜੀਰਾ ਤੁਹਾਡੇ ਇੱਧਰ ਧਰਮਕੋਟ ਆ ਸਾਰੇ ਇਲਾਕੇ ਅੱਛਾ ਹੁਣ ਆਪਾਂ ਨੂੰ ਕਹਿੰਦੇ ਚਿੱਟੇ ਦੀ ਗੱਲ ਕਰਦੇ ਸੀ ਚਿੱਟਾ ਕਿੰਨਾ ਵਧਿਆ ਦੱਸੋ ਜੀ ਵੱਧ ਗਿਆ ਨਾ ਕਿਉਂ ਵਧਿਆ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਹੁਣ ਦੱਸਾਂ ਵੱਡੀ ਕੀ ਗੱਲ ਹੈ ਕਾਂਗਰਸੀ MLA ਨਾ ਜਿਹੜੇ ਸਮਗਲਰ ਹੈ ਚਿੱਟੇ ਦੇ ਜਿਹੜੇ ਕਰਦੇ ਆ ਉਹਨਾਂ ਤੋਂ ਮਹੀਨਾ ਬੰਨ ਲਿਆ ਇਹਨਾਂ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਤੀ ਪੁਲਿਸ ਦੀ ਪ੍ਰੋਟੈਕਸ਼ਨ ਕਿ ਤੁਸੀਂ ਖੁੱਲਾ ਕੰਮ ਚਲਾਈ ਜਾਓ ਪੁਲਿਸ ਵਾਲਾ ਨਹੀਂ ਤੁਹਾਨੂੰ ਛੇੜਦਾ ਯਾਰ ਸਰਕਾਰ ਹੈ ਜਿਹੜੇ ਆਪਣੇ ਬੱਚਿਆਂ ਦੇ ਪਰਵਾਹ ਨਹੀਂ ਕਰਦੀ
ਲੁੱਟਣ ਤੇ ਲੱਗੀ ਹੈ, ਫਿਰ ਰੋਜ਼ ਕਹੀਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ। ਯਾਰ 10 ਸਾਲ ਤੁਹਾਡਾ ਰਾਜ ਰਿਹਾ, ਬਾਦਲ ਸਾਹਿਬ ਮੁੱਖ ਮੰਤਰੀ ਗਿਆ, ਇੱਕ ਦਿਨ ਵੀ ਕਿਹਾ ਸੀ ਖਜ਼ਾਨਾ ਖਾਲੀ ਹੈ? ਤੁਸੀਂ 50 ਕਰੋੜ ਮੰਗਦੇ ਸੀ, ਅਸੀਂ 100 ਕਰੋੜ ਦਿੰਦੇ ਸੀ। ਤੁਸੀਂ ਸਾਰੇ ਮੋਗੇ ਵਾਲੇ ਬੈਠੇ ਹੋ, ਇਸ ਮੋਗੇ ਜ਼ਿਲ੍ਹੇ ਚ ਤੁਸੀਂ ਕੋਈ ਸਕੂਲ ਦੇਖ ਲਿਓ, ਕੋਈ ਗ੍ਰਿਡ ਦੇਖ ਲਿਓ, ਕੋਈ ਸਟੇਡੀਅਮ ਦੇਖ ਲਿਓ, ਕੋਈ ਪਿੰਡ ਦੀ ਸੜਕ ਦੇਖ ਲਿਓ, ਕੋਈ ਧਰਮਸ਼ਾਲਾ ਦੇਖ ਲਿਓ, ਉਦੋਂ ਹੀ ਬਣੀ ਹੈ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੈ। ਬਣੀ ਹੈ ਕਿ ਨਹੀਂ? ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ, ਇੱਕ ਵੀ ਨਿਸ਼ਾਨੀ ਕਾਂਗਰਸ ਦੀ। ਅਸੀਂ ਜੋ ਕਿਹਾ ਬਾਦਲ ਸਾਹਿਬ ਨੇ ਜੋ ਕਿਹਾ ਕੀਤਾ, ਜੇ ਅਸੀਂ ਕਿਹਾ ਬਿਜਲੀ ਅਮ ਕਰ ਦਾਂਗੇ ਕਰਤੀ, ਜੇ ਅਸੀਂ ਸੜਕਾਂ ਦੇ ਜਾਲ ਵਿਛਾ ਦਾਂਗੇ ਵਿਛਾ ਦਿੱਤੇ, ਅਸੀਂ ਨਹੀਂ ਕਿਹਾ ਖਜ਼ਾਨਾ ਖਾਲੀ, ਭਾਵੇਂ 40-40 ਹਜ਼ਾਰ ਕਰੋੜ ਰੁਪਏ ਦੀ ਲੋੜ ਪਈ ਲਾਤਾ। ਤੇ ਮੇਰਾ ਹੁਣ ਮਨ ਬਣਿਆ ਪਰਮਾਤਮਾ ਮਿਹਰ ਕਰਨ ਸਰਕਾਰ ਬਣ ਜੇ। ਮੇਰਾ ਇੱਕ ਨਿਸ਼ਾਨਾ ਕਿ ਜਿਹੜੇ ਆਪਣੇ ਪੰਜਾਬ ਦੇ ਪਿੰਡ ਹੈ, 12,000-11,000 11,500 ਪਿੰਡ ਹੈ, ਜਿਵੇਂ ਸ਼ਹਿਰਾਂ ਚ ਸੀਵਰੇਜ ਹੈ ਤੇ ਸੀਮਿੰਟ ਦੀਆਂ ਗਲੀਆਂ ਤੇ ਪੀਣ ਵਾਲੇ ਪਾਣੀ ਦਾ ਪ੍ਰਵਾਹ ਹੈ, ਉਵੇਂ 12,000 ਪਿੰਡਾਂ ਚ ਮੈਂ ਅਗਲੇ 5 ਸਾਲਾਂ ਚ ਪੂਰਾ ਕਰਕੇ ਦਊਂਗਾ। ਮਤਲਬ ਕੋਈ ਔਖਾ ਕੰਮ ਨਹੀਂ। ਤਕਰੀਬਨ 30-35 ਹਜ਼ਾਰ ਕਰੋੜ ਰੁਪਇਆ ਲੱਗਣਾ, ਮਤਲਬ 6-6.5 ਹਜ਼ਾਰ ਕਰੋੜ ਰੁਪਇਆ ਸਾਲ ਦਾ ਲੱਗਣਾ। ਕੋਈ ਔਖਾ ਕੰਮ ਨਹੀਂ, 13 ਕਰੋੜ ਜਮਾ ਹੀ ਕਰ ਦੇਣਾ, ਜੇ ਹਰ ਪਿੰਡ ਤੇ ਸ਼ਹਿਰ ਦੇ ਵਿੱਚ ਕੋਈ ਫਰਕ ਨਹੀਂ ਰਹੂਗਾ, ਇਹ ਜਿਹਾ ਪ੍ਰਬੰਧ ਕਰ ਦੇਣਾ। ਜਿੰਨੀ ਵੀ ਸ਼ਹਿਰਾਂ ਚ ਮੰਡੀਆਂ ਤੁਸੀਂ ਡਿਵੈਲਪਮੈਂਟਾਂ ਦੇਖੋ, ਜਿੰਨੀ ਸ਼ਹਿਰ ਚ ਮੋਗੇ ਸ਼ਹਿਰ ਚ ਮੱਖਣ ਰਿਹਾ ਮੇਰ ਰਿਹਾ, ਤੂੰ ਦੱਸੋ ਕਿੰਨੇ ਪੈਸੇ ਭੇਜੇ ਤੁਹਾਨੂੰ? ਘੱਟ ਤੋਂ ਘੱਟ 200 ਕਰੋੜ ਰੁਪਇਆ ਮੇਰੇ ਵੀਰ ਨੂੰ, ਜ਼ਿਆਦਾ ਵੀ ਦਿੱਤਾ ਹੋਣਾ। ਇੰਨਾ ਤਾਂ ਮੈਨੂੰ ਉਦੋਂ ਜ਼ਿਆਦਾ ਭੁੱਲ ਵੀ ਗਏ ਹੁਣ ਕਿੰਨੇ ਕਿ ਰੋਜ਼ ਹੀ ਜਦੋਂ ਵੀ ਆਉਂਦੇ ਜਲਦਾਰ ਜੀ ਆਉਂਦੇ ਸਾਨੂੰ ਜੀ ਆਹ ਚਾ ਵਾਸਤੇ ਚਾਹੀਦਾ, ਇਹਦੇ ਵਾਸਤੇ ਚਾਹੀਦਾ ਹੈ। ਇਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹੁੰਦਾ, ਆਪਣੇ ਚ ਵੱਡੀ ਕਮੀ ਹੈ, ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਅਪਰਾਇਕ ਹੈ। ਆ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਜੋ ਦਰਦ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਦੇ ਵਿੱਚ ਪੰਜਾਬ ਪ੍ਰਤੀ ਹੈ, ਕਿਸੇ ਪਾਰਟੀ ਦਾ ਨਹੀਂ ਹੈ, ਕਿਸੇ ਪਾਰਟੀ ਦਾ ਨਹੀਂ ਹੈ। ਅਸੀਂ ਮਰਨਾ ਜਿਉਣਾ ਤੁਹਾਡੇ ਖਾਤੇ ਹੈ, ਮਰਨਾ ਜਿਉਣਾ ਤੁਹਾਡੇ ਖਾਤੇ, ਲੜਾਈ ਲੜਨੀ ਤੁਹਾਡੇ ਖਾਤੇ ਹੈ। ਕਿਹੜੀ ਪਾਰਟੀ ਦੇ ਵਰਕਰ ਤੇ ਲੀਡਰ 16-16 ਸਾਲ ਜੇਲ੍ਹ ਕੱਟੇ, ਮੈਨੂੰ ਇੱਕ ਇੱਕ ਪਾਰਟੀ ਦਾ ਨਾਂ ਦੇ ਦਿਓ, ਕਿਸੇ ਲੀਡਰ ਦਾ ਨਾਂ ਲੈ ਲਿਓ। ਕੋਈ ਜੇਲ੍ਹ ਕਿਸੇ ਨੇ ਕੱਢੀ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ, ਹੋਰ ਕਿਸੇ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਹਿੰਦੇ। ਆਪਣੇ ਅਗਲੇ ਸਾਲ 100 ਸਾਲ ਪੂਰੇ ਹੋ ਜਾਣੇ ਆ, ਇੱਥੇ ਬਹੁਤ ਬਜ਼ੁਰਗ ਬੈਠੇ ਆ, ਮੈਂ ਇੰਨੀ ਬੇਨਤੀ ਕਰਨਾ, ਸਤਾ ਪ੍ਰਕਾਸ਼ ਸਿੰਘ ਜੀ ਬਾਦਲ ਦੇ ਉੱਤੇ ਇੱਕ ਅਸੀਂ ਕਿਤਾਬ ਬਣਾ ਰਹੇ ਹਾਂ, ਤੇ ਸ਼੍ਰੋਮਣੀ ਅਕਾਲੀ ਦਲ ਦੇ 100 ਸਾਲ ਦੀ ਕਿਤਾਬ ਬਣਾ ਰਹੇ ਹਾਂ। ਜੇ ਤੁਹਾਡੇ ਕੋਲੇ ਕੋਈ ਪੁਰਾਣੀ ਫੋਟੋ ਹੋਏ ਆਪਣੀਆਂ ਪੁਰਾਣੀਆਂ ਬਜ਼ੁਰਗਾਂ ਦੀਆਂ, ਫੋਟੋਆਂ ਤੁਸੀਂ ਜਸਦਾ ਜੀ ਨੂੰ, ਜਸਦਾ ਤੋਦਾ ਸਿੰਘ ਜੀ ਜਾਂ ਤੀਰਥ ਮਾਲੇ ਜੀ ਨੂੰ ਤੁਸੀਂ ਜਿੰਨੀ ਛੇਤੀ ਉਹ ਦੱਸ ਭੇਜ ਦਿਓ, ਉਹਦੇ ਥੱਲੇ ਉਸ ਫੋਟੋ 'ਚ ਕੌਣ ਕੌਣ ਬੈਠੇ ਆ ਉਹ ਵੀ ਲਿਖ ਦਿਓ, ਅਸੀਂ ਕਿਤਾਬ ਛਾਪ ਕੇ ਜਿਹੜੀ ਕਿਤਾਬ ਆਪਣਾ ਇਤਿਹਾਸ ਬਣੂਗਾ, ਅਤੇ ਉਹ ਫੋਟੋ ਅਸੀਂ ਆਪਣੇ ਪਾਰਟੀ ਦਫ਼ਤਰ 'ਚ ਵੀ ਲਾਵਾਂਗੇ, ਅਤੇ ਨਾਲੇ ਉਸ ਫੋਟੋ ਕਿਤਾਬ 'ਚ ਵੀ ਜਾਵਾਂਗੇ, ਨਾਲੇ ਪਿਕਚਰ ਨਾਲੇ ਉਹਦੇ 'ਚ ਵੀ ਦਿਖਾਵਾਂਗੇ, ਕਿਉਂਕਿ ਜਿਹਾ ਇਤਿਹਾਸ ਆਪਣਾ ਹੈ, ਕਿਸੇ ਹੋਰ ਪਾਰਟੀ ਦਾ ਇਹੋ ਇਤਿਹਾਸ ਨਹੀਂ। ਕੋਸ਼ਿਸ਼ਾਂ ਬੜੀਆਂ ਚੱਲਦੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ, ਜਿੰਨੀਆਂ ਮਰਜ਼ੀਆਂ ਕੋਸ਼ਿਸ਼ ਕਰ ਲੈਣ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ। ਮੈਨੂੰ ਇੱਕ ਪ੍ਰੈਸ ਵਾਲੇ ਨੇ ਮੇਰੇ ਪਿਤਾ ਬਾਦਲ ਸਾਹਿਬ ਤੋਂ ਸਵਾਲ ਪੁੱਛਿਆ, ਕਹਿੰਦੇ ਜੀ ਟਕਸਾਲੀ ਦਾ ਮਤਲਬ ਕੀ ਹੈ? ਬਾਦਲ ਸਾਹਿਬ ਕਹਿੰਦੇ ਟਕਸਾਲੀ ਉਹ ਜਿਹੜਾ ਪਾਰਟੀ ਦਾ ਵਫਾਦਾਰ, ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰਦਾ ਉਹ ਟਕਸਾਲੀ ਨਹੀਂ ਕਿਹਾ ਜਾਂਦਾ। ਟਕਸਾਲੀ ਉਹ ਜਿਹਨੂੰ ਮਿਲੇ ਨਾ ਮਿਲੇ ਆਪਣੀ ਪਾਰਟੀ ਵਾਸਤੇ ਕੁਰਬਾਨੀ ਦੇਣ ਨੂੰ ਤਿਆਰ। ਟਕਸਾਲੀ ਉਹ ਨਹੀਂ ਜਿਹੜਾ ਇਕੱਲਾ ਲੈਂਦਾ ਰਹੇ, ਜਦੋਂ ਦੇਣ ਦਾ ਵੇਲਾ ਆਏ ਉਦੋਂ ਪਿੱਠ ਤੇ ਛੁਰਾ ਮਾਰੇ।
ਆ ਸਾਰੀਆਂ ਸਾਜ਼ਿਸ਼ਾਂ ਕਾਂਗਰਸ ਦੀਆਂ। ਉਹ ਸੋਚਦੇ ਆ ਕਿ ਹੁਣ ਤਾਂ ਸਾਡਾ ਕੰਮ ਗਿਆ, ਦੇਖੋ ਕਿਵੇਂ ਇਕੱਠ ਹੋ ਰਹੇ ਆ ਲੋਕਾਂ ਦੇ, ਕਿਵੇਂ ਗੁੱਸਾ ਹੈ, ਕਿਵੇਂ ਜਜ਼ਬਾ ਕਾਂਗਰਸ ਦੇ ਖਿਲਾਫ, ਅਸੀਂ ਤੋੜਨ ਦੀ ਕੋਸ਼ਿਸ਼ ਕਰੀਏ ਕਿਵੇਂ ਨਾ ਕਿਵੇਂ। ਪਰ ਪੰਜਾਬ ਦੀ ਜਨਤਾ ਜਾਣਦੀ। ਇੱਕ ਮੋਗੇ ਵਾਲਾ ਤੁਹਾਨੂੰ ਬੇਨਤੀ ਇੱਕ ਜ਼ਰੂਰ ਕਰਾਂਗੇ ਯਾਰ, ਉਹ ਟੋਪੀ ਵਾਲਾ ਤੋਂ ਖੇੜਾ ਛੱਟ ਗਿਆ ਕਿ ਨਹੀਂ? ਹੈਂ ਪੱਕਾ ਹੀ ਕੋਈ ਪਿੰਡ 'ਚ ਹੈਗੇ ਕੋਈ ਯਾਰ, ਉਹਨਾਂ ਦਾ ਵੀ ਸੰਸਕਾਰ ਕਰ ਦਿਓ। ਮੈਂ ਸਭ ਤੋਂ ਨਕਲੀ ਬੰਦੇ ਉਹ ਹੈ, ਮੈਂ ਕਹਿੰਦਾ ਬਚ ਗਏ ਤੁਸੀਂ ਆਪਾਂ, ਜੇ ਬਾਈ ਚਾਂਸ ਨਾਲ ਦਾ ਲੱਗ ਜਾਂਦਾ ਨਾ ਗਿਆ ਸੀ ਕੰਮ, ਫਿਰ ਤਾਂ ਕੰਮ ਜਮਾ ਹੀ। ਦੇਖੋ 5 ਸਾਲ ਤੁਸੀਂ ਜ਼ਿੰਦਗੀ ਦੇ ਖਰਾਬ ਕਰ ਲਏ, 5 ਸਾਲ। ਜੇ ਅੱਜ ਬਾਦਲ ਸਾਹਿਬ ਫਿਰ ਤੋਂ ਹੁੰਦੇ ਮੁੱਖ ਮੰਤਰੀ, ਅੱਜ ਕਿੱਥੇ ਨਾ ਕਿਤੇ ਆਪਾਂ ਹੁੰਦੇ, ਕਿਤੇ ਨਾ ਕਿਤੇ ਹੁੰਦੇ। ਲੋਕੀ ਝੂਠ ਬੋਲ ਦਿੰਦੇ ਆ, ਡਰਾਮਾ ਕਰਨਗੇ, ਜਦੋਂ ਸੂਹਾਂ ਖਾ ਲੈਣਗੇ ਗੁਟਕਾ ਸਾਹਿਬ ਵਿੱਚ, ਇਹੋ ਜਿਹੀਆਂ ਗੱਲਾਂ ਕਰਨਗੇ, ਆਪਾਂ ਗੱਲਾਂ 'ਚ ਆ ਜਾਂਦੇ ਹਾਂ। ਜਿਵੇਂ ਮੈਂ ਕਿਹਾ ਪਿਛੋਕੜ ਦੇਖੀਏ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਜ਼ਿੰਦਗੀ ਜੋ ਕਿਹਾ ਕੀਤਾ ਜੀ, ਅਸੀਂ ਕਿਹਾ ਤੁਹਾਨੂੰ ਤੁਹਾਡੇ ਟਿਊਬਲਾਂ ਦੇ ਬਿੱਲ ਮਾਫ਼ ਕਰਾਂਗੇ, ਪਹਿਲੇ ਦਿਨ ਕੀਤੇ। ਜੇ ਆਟਾ ਦਾਲ ਦੀ ਸਕੀਮ ਚਲਾਵਾਂਗੇ, ਪਹਿਲੇ ਦਿਨ ਕੀਤੀ। ਐਂ ਨਹੀਂ ਹੈ ਕਿ 3-3 ਸਾਲ ਤੱਕ ਜਾਣਾ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਜੋ ਕਿਹਾ। ਤੇ ਜਿੰਨੀਆਂ ਵੀ ਸਹੂਲਤਾਂ ਗਰੀਬਾਂ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ ਮਿਲੀਆਂ, ਸਾਰੀਆਂ ਹੀ ਬਾਦਲ ਸਾਹਿਬ ਨੇ ਦਿੱਤੀਆਂ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ। ਇਸ ਕਰਕੇ ਜਿਵੇਂ ਜਥੇਦਾਰ ਜੀ ਨੇ ਜ਼ਿਕਰ ਕੀਤਾ ਮੋਗੇ ਦਾ, ਮੈਂ ਆਪਣੀ ਸਿਆਸੀ ਜੀਵਨ ਇੱਥੋਂ ਸ਼ੁਰੂ ਕੀਤਾ। ਜਦੋਂ 75ਵੀਂ ਵਰ੍ਹੇਗੰਢ ਸੀ ਸ਼੍ਰੋਮਣੀ ਅਕਾਲੀ ਦਲ ਦਾ, ਪਹਿਲੀ ਵਾਰ ਮੈਂ ਸਟੇਜ ਤੇ ਚੜਿਆ, ਮੈਨੂੰ ਜਥੇਦਾਰ ਜੀ ਯਾਦ ਹੈ, ਜਥੇਦਾਰ ਜੀ ਸਟੇਜ ਸੈਕਟਰੀ ਸੀ। ਮੈਂ ਤਾਂ ਉਦੋਂ ਮੈਨੂੰ ਬੋਲਣਾ ਵੀ ਨਹੀਂ ਆਉਂਦਾ ਸੀ, ਮੈਨੂੰ ਮੇਰਾ ਨਾਂ ਲੈ ਲਿੱਤਾ, ਮੇਰੀ ਤਾਂ ਲੱਤਾਂ ਕੰਮਣ ਲੱਗ ਗਈਆਂ। ਦੇਖੋ ਐਡੇ ਵੱਡੇ ਘਰ ਦੇ ਸਾਹਮਣੇ ਜਦੋਂ ਤੁਸੀਂ ਜ਼ਿੰਦਗੀ 'ਚ ਬੋਲੇ ਨਾ ਹੋਣ, ਉਦੋਂ ਮੈਨੂੰ ਯਾਦ ਹੈ ਜਥੇਦਾਰ ਜੀ ਨੇ ਮੇਰੀ ਗੱਡੀ ਸਟਾਰਟ ਕੀਤੀ। ਪਰ ਮੈਂ ਇੰਨਾ ਕਹਿਣਾ ਚਾਹੁੰਦਾ ਮੋਗੇ ਵਾਲਿਓ, ਮੇਰੇ ਵੀਰ ਜਗਮੀਤ ਜੀ ਬੈਠੇ ਆ, ਅਸੀਂ ਇਲੈਕਸ਼ਨ ਲੜਦੇ ਰਹੇ ਹਾਂ, ਮੋਗਾ ਤੇ ਬਾਘਾ ਪ੍ਰਾਣਾ ਨੇ ਭਾਵੇਂ ਜਿੰਨੇ ਵੀ ਇਲੈਕਸ਼ਨ ਲੜੇ, ਇੱਥੇ ਮੈਂ ਕਿਤੇ ਨਹੀਂ ਹਾਰਿਆ। ਤੇ ਬਾਘਾ ਪ੍ਰਾਣਾ ਮੈਂ ਇੱਕ ਇਹੋ ਜਿਹਾ ਹਲਕਾ ਹੈ ਜਿੱਥੋਂ ਮੈਂ ਤੁਹਾਨੂੰ ਦੱਸਾਂ, ਲੰਬੀ ਹਲਕੇ ਤੋਂ ਮੇਰੇ ਤੋਂ ਘੱਟ ਜਾਂਦੀਆਂ ਸੀ, ਬਾਘੇ ਪ੍ਰਾਣਾ ਖਿੱਚ ਕੇ ਰੱਖਦਾ ਸੀ ਕੰਮ। ਅੱਛਾ, ਮੋਗੇ ਦੀ ਵੀ ਮੈਂ ਦੇਖਿਆ, ਮੋਗੇ ਦੇ ਵਿੱਚ ਆ ਜਿਹੜੇ ਪਿੰਡ ਪਰਲੇ ਪਾਸੇ ਵਾਲੇ ਮੋਗੇ ਦੇ ਹੁੰਦੇ ਸੀ ਮਿਲਣਾ ਦਾ, ਉਹ ਜਿਹੜੇ ਸਾਰੇ ਆਪਣੇ ਇਹ ਸਮਹਿਣੇ ਵਾਲੇ ਪਿੰਡ, ਬੜਾ ਝਾੜ ਸੀ ਉੱਥੋਂ। ਮੈਂ ਦੇਖਿਆ ਉਹ ਝਾੜ, ਥੋੜੀ ਮੋਟੀ ਸ਼ਹਿਰ ਦੀ ਕਮੀ ਆਉਂਦੀ ਹੈ, ਉਹ ਛੱਲ ਤਗੜੀ ਵੱਜਦੀ ਹੁੰਦੀ ਸੀ ਉੱਥੇ ਕਿਲੇ। ਤੇ ਮੈਨੂੰ ਲੱਗਦਾ ਜੇ ਹੁਣ ਤਾਂ ਛੱਲ ਪੂਰੇ ਪੰਜਾਬ 'ਚ ਵੱਜੂਗੀ, ਮੈਂ ਤੁਹਾਨੂੰ ਵੱਜਦਾ ਸਰ। ਮੈਨੂੰ ਤਾਂ ਡਰ ਹੈ ਵੋਟਾਂ ਇੰਨੀਆਂ ਪਾ ਦੇਣੇ, 117 ਤੋਂ 118 ਨਾ ਨਿਕਲੇ ਹੋਣ ਸੀਟਾਂ। ਪਰ ਮੈਂ ਤੈਨੂੰ ਇਹਨੂੰ ਮੋਗੇ ਲੈ ਦੱਸਦਾ, ਪਰਮਾਤਮਾ ਮਿਹਰ ਕਰੇ, ਮੌਕਾ ਦੇ ਦਿਓ, ਨਜ਼ਾਰਾ ਲਿਆ ਦਾਂਗੇ ਇਸ ਜ਼ਿਲ੍ਹੇ ਦੇ ਵਿੱਚ, ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਜਸਦਾਰ ਜੀ ਮੈਂ ਤੁਹਾਨੂੰ ਵਚਨ ਕਰਦਾ, ਇਸ ਧਰਤੀ ਨੇ ਮੈਨੂੰ ਜੋ ਅੱਜ ਮੈਂ ਪਹੁੰਚਿਆ, ਜੋ ਮੈਨੂੰ ਮਾਣ ਦਿੱਤਾ, ਜੋ ਮੈਂ ਪਹੁੰਚਿਆ, ਜੋ ਅੱਜ ਮੈਂ ਹੈਗਾ, ਇਸ ਮੋਗੇ ਦੀ ਧਰਤੀ। ਤੁਸੀਂ ਚਿੰਤਾ ਹੀ ਕਰਦੇ ਹੋ, ਤੁਸੀਂ ਤਾਂ ਘੱਟ ਮੰਗ ਰਹੇ ਹੋ, ਹਾਲੇ ਤਾਂ ਬਹੁਤ ਵੱਡਾ ਸੋਚੀ ਬੈਠੇ ਆ ਤੁਸੀਂ। ਮੈਂ ਕਹਿੰਦਾ ਕਿਹੜਾ ਸਿੰਘਾਂ ਨੂੰ ਹੱਥ ਪੈ ਜਾਂਦੇ ਹੋ, ਫਿਰ ਨਜ਼ਾਰਾ ਦੇਖਿਓ ਕਿਵੇਂ ਹੁੰਦਾ। ਤੇ ਮੈਂ ਤੈਨੂੰ ਇੰਨਾ ਦੱਸ ਦਿੰਦਾ, ਆ ਜਿਹੜੇ ਧੱਕੇ ਕਰਦੇ ਆ ਤੁਹਾਡੇ ਅਫਸਰ, ਨਾਂ ਲਿਖਾ ਦਿਓ, ਤੂੰ ਦੇਖਿਓ ਨਾ ਕੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।